अज एक पासे किसान ने सड़कां ते दूजे पासे गायक कलाकार अपनी कला के जरिए या गीतकार जिहड़े ने घरां च बैठे वो गीत गा रहे ने, तीजे पासे जटवाद का रौला। किसान कले जट तो नहीं, वो माड़े मोटे मजदूर भी उन्हां दे पिछे ने, कुछ घट जमीन वाले ने। इहदे विच जिहड़ा हथियारां दा बहुत ज़्यादा प्रचार हो गया जां इहदे विच लच्चरता आ गई कि अश्लील किस्म के शब्द वरतने या अश्लील किस्म के इशारे करने या अश्लील किस्म का म्यूजिक पाउणा, एक गल ये कि ये नशियां का कि बहुत ज़्यादा ये जिहड़ी चीज़ हैगी क्यों आई। इस तरह ही शहरां दे विच कोठे सीगे बाईयां दे, उत्थे जाके बंदे गीत संगीत असी इत्थों तक ही सीमित रहीए कि उत्थों गीत संगीत जाके सुन लैंदे सीगे, इत्थों तक लाहौर पटियाला अंबाला इत्थे मके बाजार सीगे उत्थे जाके बंदे सुन लैंदे सी। ते मगरों जिहड़ा औरतां गिद्दा पाउंदियां सी उहनां विच बथेरियां अश्लील बोलियां हुंदियां सी। मतलब हर चीज़ का एक परदा हुंदा सी कि परदे दे विच मर्द ही कुछ कर सकता है, हुण अज तां परदा ही चक दित्ता गया ना, जिथे गल बराबरता दी लिया के खड़ी करती। बहुत सारे साढ़े अजिहे क गायक ने जिन्हां कोल सुर दी समझ आ पर वह माड़ा गाउंदे आ, बहुत सारे बंदे आ जिहड़ा चंगा गाउणा चाहुंदे पर उहनां नूं सुर दी उन्नी समझ नहीं, तो जदों उहनां नूं लोक पसंद नहीं करदे उदों कहिंदे इह आ कि बई असीं ना चंगे गाने गाउणे, लोक सानूं तां नहीं पसंद करदे। असल गल इह आ कि उहनां नूं सुर दी ही समझ नहीं। किसी वेले यानी कि गुरदास मान ने रज के पैसा कमाया, मेरा ख्याल है कि एक दो गीतों नूं छड्ड के कोई उहदा गीत अजिहा नहीं कि जिहदे ते उंगल रखी जा सके। आ लास्ट दे आ के जिहड़े उह मसले दे विच इक जिहनूं कह सकदे आ कि पोलिटिकल कंट्रोवर्सी च फस गया, वो मैं क्या हुण एक गायक आ बहुत उहनूं लोक पसंद करदे आ बब्बू मान नूं, हुण कुछ चंगे गीत भी गाए पर मतलब कि उहने कहा कि पहली पैग ला के मैं बांह फड़नी, दूजी पैग पा के आ करना। अज गाणियां दे विच सिर्फ यही गल है कि जट इदां कर दू, जट दिल्ली नाल टक्कर लै लू, जट इस तरह कर दू, इहनूं तुसीं सारे नूं किदां देखदे हो? ये जिहड़े जट जट करन वाले गायक ने, जट जट लिखण वाले गीतकार ने, जट दे गीत संगीत बनाउण वाले ने, उह कोई भी जट नहीं, ना लिखण वाले जट ने ना गाउण वाले जट ने। हालांकि गाउण वाले जट भी हैगे पर बहुत सारे जिहड़े ना गाउण वाले जट ज़्यादा ने, गाउण वाले तो बहुत सारे होर जमातों चों आउंदे आ, होर जातों चों आउंदे आ। कि कईआं ने जिहड़ा इह दौर चलाया कि कोई सिद्धू है, कोई ढिल्लों है, कोई बैंस है, अपने नावां मूरे नाल इन्हां ने नत्तियां पाणियां शुरू कीतियां, इहदा वी तां कितें ना कितें पंजाब दी जवानी ते प्रभाव पिया ना इस चीज़ दा कि उह अपने जिहड़ी सिंघ जिहड़ी गुरू साहिब ने दित्ती कि सिंघ ने साडे सरदार ने, उहनां सरदारियां तों हट के उह इहनां ने झूठियां सरदारियां कायम कीतियां। सत श्री अकाल, लोक रन चैनल पंजाबी देख रहे सारे दर्शकों का स्वागत है, मैं हाँ सुखविंदर सिंह। जदों अज पंजाब दे विच संघर्ष की गल हुंदी है, हक्की मंगां दे लई जदों नौजवान पीढ़ी सड़कां दे उत्ते आउंदी है, इस दे नाल ही जदों गल किसानां दी हुंदी है ते उहनां किसानां दे मगर जिहड़े खेत मजदूर तुरदे ने जिन्हां नूं पिंडां दे विच कईआं नूं कमियां कह के संबोधन किया जाता है, तो जदों असी संत राम उदासी होरां नूं याद करते हैं तो वह कहिंदे ने कि तू मगदा रही वे सूरजा कमियां दे वेड़े। पाश दियां कई कवितावां इहो जिहियां होईयां जिन्हां दे नाल साडे समाज नूं सेध दित्ती गई, पर अज दी गायकी कित्थे जा रही है? नौजवान पीढ़ी नूं तरले कढे जांदे ने पंजाब दे विच, घर घर बजुर्ग इह गल कहिंदे ने कि तुसीं आ के मोर्चिआं दे विच शामिल होवो, तुहानूं पता लगे कि साडे हक की ने, असीं किन्हां दे लई लड़ना है, साडे योधे कौण ने। पर की इस सब दे लई गायकी कल्ले जिम्मेवार ने, गीतकारी जिम्मेवार है जां फिर असी आप जिम्मेवार हाँ, इस सब दे बारे असी गलबात करांगे। मेरे नाल पंजाबी यूनिवर्सिटी तो पंजाबी विभाग के प्रोफेसर डॉक्टर रजिंद्रपाल सिंह बराड़ मौजूद ने जिन्हां ने पंजाबी गीतकारी ते PhD भी की हुई है, असी उन्हां तो जाणांगे कि इस समस्या शुरू कदों हुई सी ते इहदा हल किद्दां निकल सकदा, क्योंकि ये गायकी जो जिहनूं लच्चर गायकी भी कह दिंदे ने उह साडे समाज दे मत्थे ते कलंक दे बराबर भी बणी हुई है। डॉक्टर साहब तुहाडा स्वागत है लोकरंग चैनल। मेहरबानी जी, शुक्रिया। डॉक्टर साहब जिवें कि मैं दस्सिया कि अज एक पासे किसान ने सड़कां ते दूजे पासे गायक कलाकार अपनी कला दे जरिए या गीतकार जिहड़े ने घरां च बैठे वो गीत गा रहे ने, तीजे पासे जटवाद का रौला। किसान कले जट तो नहीं,
वो माड़े मोटे मजदूर भी उन्होंने पिछे ने कुछ घट जमीन वाले ने इन सारे बारे सब तो पहला जो गल उठती है कि गायकी जिम्मेवार कौन है जो नौजवानों को अज तक जे चंगे राह पाया हों चंगे गीत सुनाए होंगे चंगे उन्हें अगे गाने रखे होंगे या उन्होंने वो वारा गाइया जाने समय के गुरु साहब के दरबारों के भी चलदियाँ सी होंदिया तो शायद अज नौजवानों पता हों कि साढ़े हक की ने ना जिस तक तुहाडी पहली गल का संबंध हैगा कि कल्ले जिहड़े गायक ने यह सारे कासे लई जिम्मेवार नहीं है ना कल्ले गायक जिम्मेवार आ ना इहदे लई सारे कासे लई जिहनूं कहिंदे गीतकार जिम्मेवार आ असल दे विच तां जे जिम्मेवार आ तां इहदे लई कंपनियां जिम्मेवार आ इह कंपनियां क्यों जिम्मेवार ने इह रूप क्यों बन गया इह गल लंमी आ असल दे विच तां इह कि मोटे तौर पर जे असीं वेखीए कि जदों भी पंजाबी गायकी की गल चलती हैगी है तो कहा जाता है कि जिहड़े गायक आ उह ज़्यादा प्रधान आ पंजाबी सभ्याचार दे विच गीत ज़्यादा पंजाबी सभ्याचार प्रधान यह गल काफ़ी हद तक सच्ची भी है तो सही भी है हर सभ्याचार दा ना कोई एक प्रगटाओ रूप हुंदा उहदे विच ही उह अपनियां सारियां गल्लां बातां कहिंदा मैं कि यह नहीं गा कि पैरिस दे विच हर कोई ही पेंट करता फिरदा पर ऐं लगता है कि पैरिस आ उत्थे पेंटिंग हुंदी होगी ऐं नहीं कि मैं कि स्पेन दे विच सारे लोग ही दिन रात कार्निवाल सी मनाई जांदे आ जां ब्राज़ील दे विच सारी दिहाड़ी लोग कार्निवाल सी मनाई जांदे इह गल नहीं हुंदी गी पर कोई चीज़ हुंदी है जिहड़ी किसी सभ्याचार नाल जुड़ जांदी है तो पंजाबी सभ्याचार दे नाल जिहड़ी गायकी आ जां गीतकारी आ मुढ़ तों ही जुड़ी हुई आ ते इह कोई माड़ी गल भी नहीं है अपने आप दे विच जे असी मध्यकाली साहिब दे विच वेखीए तो साडे कोले इक तां गुरमत धारा सीगी तो गुरमत धारा तो सारी है ही रागां दे विच गायन करन योग आ उह पढ़ी घट जांदी सीगी गाई ज़्यादा जांदी सीगी उहदा जां पाठ हुंदा सीगा तो रागां दे विच होण करके उहदा कीर्तन हुंदा सी दूजी जिहड़ी साडी धारा हैगी है सूफी धारा जिहड़ी सूफी धारा उह सूफियां दीआं कवालियां उदों भी गाईआं जांदियां सी ते अज भी तुसीं वेख्या होणा कि मज़ारां दे उत्ते भी कवालियां गाईआं जांदियां ते बहुत सारे लोग कहिंदे आ कि मैं सूफी गाउणा है तो सूफी गाउण तो की भाव कि जिहड़ा कहा जा सकदा है कि हुंदा तां उह इश्क जिहनूं कह सकदे आ हकीकी मजाजी दे उपर एक कवर पाया वे उहदे उपर एक ढकिया वे तो जे असी किस्सियां दी गल करिए तो किस्से चाहे हीर रांझे दा होवे चाहे मिर्जा साहिबा दा होवे चाहे सस्सी पुन्नू दा होवे उह किस्से भी गाए जांदे रहे आ ते जिहड़ा साडा लोक साहित आ उह तां सी ही कहा जा सकता है कि वह तो गाउण नाल ही संबंध रखता सी चाहे साडियां लोक वारां है चाहे वह बोलियां सी चाहे वह टप्पे सी चाहे वह माहिए सी चाहे ढोले सी इह तां पंजाबियां दे खून विच ही आ गाउणा दुख समय भी ते सुख समय भी जे दुख आ तो वह कीरने आ वह वैण आ वह रुदन आ ते जे खुश आ जे खुश हुंदिया ही वह भंगड़ा है वह बीट आ वह जशनावी गीत आ वह चक लो वाले गीत ने तो दोनों रूपां दे विच पंजाबियां दा सुभा है तो इहनूं कोई माड़ा नहीं आपां कह सकते जिहड़ी गल हुण तुसीं दूजी पुछी जां दूजी गल कही उह तुहाडी थोड़ी दूजी गल आ उह इस गल नाल ज़्यादा संबंधित आ कि इहदे विच जिहड़ा हथियारां दा बहुत ज़्यादा प्रचार हो गया जां इहदे विच लच्चरता आ गई कि अश्लील किस्म दे शब्द वरतने जां अश्लील किस्म दे इशारे करने जां अश्लील किस्म दा म्यूजिक पाउणा इक गल इह कि इहदे विच नशियां दा कि बहुत ज़्यादा इह जिहड़ी चीज़ हैगी इह क्यों आई देखो एक मनुख दे मन दे विच ना बहुत सारियां प्रवृत्तियां हुंदियां जिहड़ा साडा पुराना साहित सी ना उहदे विच वी इह प्रवृत्ति तां चलदी रहिंदी सी पर जिहड़ा पुराने गीत सी ना उह सब दे सामने नहीं सी गाए जांदे इहो जिहे जिहड़े गीत आ उह मुंडे खुंडे पिंड तों बाहर जिहड़ा सांझी थां हुंदी सी उत्थे इहो जिहे नचारां दे मेले लग गए होर इहो जिहियां गल्लां हो गईआं उत्थे उह आपदे इह जिहड़ियां दबियां कामक भावनावां उहनां दा विरेचन कर लैंदे सी कथारसिस कर लैंदे सी उत्थे उह आपदी जिहनूं पंजाबी दे विच जे सौखे शब्द च कहीए तां आपदी पड़ास कढ लैंदे सीगे इसे तरह ही शहरां दे विच कोठे सीगे बाईआं दे उत्थे जा के बंदे गीत संगीत असीं इत्थों तक ही सीमित रहीए कि उत्थे गीत संगीत जा के सुण लैंदे सीगे इत्थों तक लाहौर पटियाला अंबाला इत्थे मैं कि बाज़ार सीगे उत्थे जा के बंदे सुण लैंदे सी पर इह कुछ ना तां घरां दे विच हुंदा सी
ਨਾ ਹੀ ਆਮ ਪਬਲਿਕ ਦੇ ਵਿੱਚ ਹੁੰਦਾ ਸੀ। ਮਰਦਾਂ ਦੇ ਦਾਇਰੇ ਹੋਰ ਸੀਗੇ, ਔਰਤਾਂ ਦੇ ਦਾਇਰੇ ਹੋਰ ਸੀ, ਬੱਚਿਆਂ ਦੇ ਦਾਇਰੇ ਹੋਰ ਸੀਗੇ। ਵੈਸੇ ਜਦੋਂ ਪਿੰਡਾਂ ਦੇ ਵਿੱਚ ਕਿਤੇ ਬਰਾਤ ਚਲੀ ਜਾਂਦੀ ਸੀ, ਅੱਗੇ ਔਰਤਾਂ ਨੂੰ ਨਾਲ ਬਰਾਤ 'ਚ ਨਹੀਂ ਲੈ ਕੇ ਜਾਂਦੇ ਸੀਗੇ, ਅਤੇ ਮਗਰੋਂ ਜਿਹੜਾ ਔਰਤਾਂ ਗਿੱਧਾ ਪਾਉਂਦੀਆਂ ਸੀ ਉਹਨਾਂ ਵਿੱਚ ਬਥੇਰੀਆਂ ਅਸ਼ਲੀਲ ਬੋਲੀਆਂ ਹੁੰਦੀਆਂ ਸੀ, ਪਰ ਉਹ ਇੱਕ ਦਾਇਰੇ ਦਾਇਰੇ 'ਚ ਹੁੰਦੀਆਂ ਸੀ। ਜਦੋਂ ਹੀ ਸਮਾਜਿਕ ਪ੍ਰਸੰਗ ਆ ਗਿਆ, ਜਦੋਂ ਹੀ ਪਰਿਵਾਰ ਆ ਗਿਆ, ਜਦੋਂ ਹੀ ਘਰ ਆ ਗਿਆ, ਜਦੋਂ ਹੀ ਸੱਥ ਆ ਗਈ, ਉੱਥੇ ਨਹੀਂ ਸੀ ਇਹ ਚੀਜ਼ਾਂ ਵੱਜਦੀਆਂ। ਮਤਲਬ ਹਰ ਚੀਜ਼ ਦਾ ਇੱਕ ਪਰਦਾ ਹੁੰਦਾ ਸੀ ਕਿ ਪਰਦੇ ਦੇ ਵਿੱਚ ਮਰਦ ਹੀ ਕੁਝ ਕਰ ਸਕਦਾ। ਹੁਣ ਅੱਜ ਤਾਂ ਪਰਦਾ ਹੀ ਚੱਕ ਦਿੱਤਾ ਗਿਆ ਨਾ, ਜਿੱਥੇ ਗੱਲ ਬਰਾਬਰਤਾ ਦੀ ਲਿਆ ਕੇ ਖੜੀ ਕਰਤੀ। ਪਰ ਕਈ ਲੋਕ ਇਹ ਕਹਿੰਦੇ ਨੇ ਕਿ ਬਰਾਬਰਤਾ ਦੇ ਨਾਲ ਨਾਲ ਅਧਿਕਾਰ ਜਿਹੜੇ ਨੇ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ, ਇਕੱਲੀ ਬਰਾਬਰਤਾ ਨਹੀਂ। ਜੇ ਤੁਸੀਂ ਬਰਾਬਰਤਾ ਦੇਤੀ ਤਾਂ ਫਿਰ ਇੱਥੇ ਕੋਈ ਇਹ ਨਹੀਂ ਕਿ ਅਸੀਂ ਪੜ੍ਹ ਲਿਖ ਵੱਧ ਗਏ ਅਤੇ ਸਾਨੂੰ ਐਂ ਲੱਗਦਾ ਕਿ ਜਿਹੜਾ ਅਸੀਂ ਗੁਲਾਮ ਹਾਂ, ਜੇ ਅਸੀਂ ਪੈਂਟ ਕਮੀਜ਼ ਜਾਂ ਉਹੋ ਜਿਹਾ ਪਹਿਰਾਵਾ ਧੀਆਂ ਕੁੜੀਆਂ ਨਹੀਂ ਰੱਖਦੀਆਂ ਤਾਂ ਉਹਦੇ ਵਿੱਚ ਜਿਹੜੀ ਉਹ ਬਰਾਬਰਤਾ ਮਹਿਸੂਸ ਜੀ ਨਹੀਂ ਹੁੰਦੀ। ਲੋਕ ਇਹੋ ਜਿਹੀ ਸੋਚ ਰੱਖ ਲੈਂਦੇ ਨੇ। ਫਿਰ ਇੱਥੇ ਆਪਾਂ ਜ਼ਿੰਮੇਵਾਰ ਕਿਸ ਨੂੰ ਮੰਨੀਏ? ਲੋਕ ਕਹਿੰਦੇ ਨੇ ਕਿ ਕੋਈ ਕਹਿੰਦਾ ਗਾਇਕ ਜ਼ਿੰਮੇਵਾਰ ਆ, ਕੋਈ ਕਹਿੰਦਾ ਅਸੀਂ ਆਪ ਜ਼ਿੰਮੇਵਾਰ ਹਾਂ ਕਿ ਅਸੀਂ ਇਹੋ ਜਿਹਾ ਕੁਝ ਸੁਣਦੇ ਆਏ ਹਾਂ, ਜੇ ਉਹ ਸਾਡੇ ਘਰਾਂ ਦੇ ਵਿੱਚ ਆ ਗਿਆ ਤਾਂ ਗੱਲ ਹੀ ਕੀ ਹੈ, ਤਕਲੀਫ ਕਿੱਥੇ ਆ? ਘਰਾਂ 'ਚ ਆਉਣ ਦਾ ਜਿਹੜਾ ਕੰਮ ਬਣਿਆ ਉਹ ਪਹਿਲੀ ਵਾਰੀ ਇਹ ਹੋਇਆ ਕਿ ਪਹਿਲਾਂ ਜਦੋਂ ਵੀ ਬੰਦੇ ਨੇ ਕੁਝ ਮੂੰਹ ਦੇ ਉੱਤੋਂ ਗਾਤਾ ਉਹ ਨਾਲ ਦੀ ਨਾਲ ਹੀ ਖਤਮ ਹੋ ਗਿਆ। ਜਦੋਂ ਰਿਕਾਰਡਿੰਗ ਡਿਵਾਈਸ ਆਈ, ਫਸਟ ਟਾਈਮ ਜਦੋਂ ਰਿਕਾਰਡਿੰਗ ਡਿਵਾਈਸ ਆਈ, ਜਦੋਂ ਇਹ ਰਿਕਾਰਡ ਹੋਣ ਲੱਗਿਆ ਤਾਂ ਬੰਦਾ ਹਾਜ਼ਰ ਹੈ ਜਾਂ ਨਹੀਂ ਹਾਜ਼ਰ ਉੱਥੇ ਉਹਦੀ ਆਵਾਜ਼ ਤਾਂ ਹਾਜ਼ਰ ਆ। ਇਹ ਜਦੋਂ ਰਿਕਾਰਡਿੰਗ ਡਿਵਾਈਸ ਆਈ ਤਾਂ ਲੋਕਾਂ ਨੇ ਖੁਸ਼ੀ ਸਮੇਂ, ਵਿਆਹ ਸਮੇਂ ਇਹਨਾਂ ਨੂੰ ਲਗਾਉਣਾ ਸ਼ੁਰੂ ਕਰਤਾ, ਲਗਾਉਣਾ ਸ਼ੁਰੂ ਕਰਤਾ। ਉਦੋਂ ਬਾਅਦ ਬਨੇਰਿਆਂ 'ਤੇ ਵੱਜਣ ਲੱਗ ਪਏ। ਜਿਹੜੀ ਗੱਲ ਕਿਤੇ ਪਹਿਲਾਂ ਕੋਠੇ 'ਤੇ ਜਾ ਕੇ ਸੁਣੀ ਜਾਂਦੀ ਸੀ, ਜਿਹੜੀ ਕੋਈ ਗੱਲ ਪਹਿਲਾਂ ਪਰਦੇ ਦੇ ਵਿੱਚ ਸੁਣੀ ਜਾਂਦੀ ਸੀ, ਖੇਤ 'ਚ ਸੁਣੀ ਜਾਂਦੀ ਸੀ, ਉਹ ਗੱਲ ਬਨੇਰੇ 'ਤੇ ਵੱਜਣ ਲੱਗ ਪਈ। ਅਤੇ ਪਹਿਲੀ ਵਾਰੀ ਜਿਹੜੀ ਪੰਜਾਬੀ ਗਾਇਕੀ ਆ ਉਦੋਂ ਅਸ਼ਲੀਲ ਹੋਣੀ ਸ਼ੁਰੂ ਹੋਈ। ਤਾਂ ਉੱਥੇ ਇੱਕ ਚੈੱਕ ਸੀ ਕਿ ਜਿਹੜੇ ਰੇਡੀਓ ਸੀਗੇ, ਉਸ ਸਮੇਂ ਰੇਡੀਓ ਹੀ ਪ੍ਰਧਾਨ ਸੀਗਾ, ਰੇਡੀਓ ਵਾਲੇ ਇਹੋ ਜਿਹੇ ਗੀਤ ਨਹੀਂ ਸੀ ਗਾਉਂਦੇ, ਰੇਡੀਓ ਵਾਲੇ ਇਹੋ ਜਿਹੇ ਗੀਤ ਨਹੀਂ ਸੀ ਸੁਣਾਉਂਦੇ, ਰੇਡੀਓ ਦੇ ਉੱਤੇ ਸੈਂਸਰ ਸੀਗਾ। ਅਤੇ ਰੇਡੀਓ ਸਿੰਗਰ ਹੋਣਾ, ਰੇਡੀਓ ਸਿੰਗਰ ਹੋਣਾ ਆਪਣੇ ਆਪ ਦੇ ਵਿੱਚ ਇੱਕ ਮਾਣ ਦੀ ਗੱਲ ਸੀਗੀ ਕਿ ਉਹ ਬੰਦਾ ਅਸ਼ਲੀਲ ਨਹੀਂ ਗਾਊਗਾ। ਪਰ ਜਿਹੜੀਆਂ ਕੰਪਨੀਆਂ ਨੇ ਜਦੋਂ ਪ੍ਰਾਈਵੇਟ ਤਵੇ ਕੱਢਣੇ ਸ਼ੁਰੂ ਕਰਤੇ, ਰਿਕਾਰਡ ਕੱਢਣੇ ਸ਼ੁਰੂ ਕਰਤੇ, ਪਹਿਲਾਂ ਪੱਥਰ ਦੇ ਰਿਕਾਰਡ ਆਏ, ਬਾਅਦ ਦੇ ਵਿੱਚ ਪਲਾਸਟਿਕ ਦੇ ਰਿਕਾਰਡ ਆਉਣ ਲੱਗੇ, ਤਾਂ ਉਹਨਾਂ ਨੇ ਇੱਕ ਦੂਜੇ ਤੋਂ ਅੱਗੇ ਲੰਘਣ ਲਈ ਇੱਕ ਕਿਹਾ ਜਾ ਸਕਦਾ ਹੈ ਕਿ ਨੌਜਵਾਨਾਂ ਦੀਆਂ ਕਾਮਕ ਭਾਵਨਾਵਾਂ ਨੂੰ ਭੜਕਾਉਣਾ ਸ਼ੁਰੂ ਕਰਤਾ। ਉਹ ਕਾਮਕ ਭਾਵਨਾਵਾਂ ਨੂੰ ਭੜਕਾਉਂਦਿਆਂ ਉਹਨਾਂ ਨੇ ਉਹਦਾ ਕੋਈ ਹੱਦ ਬੰਨਾ ਨਹੀਂ ਛੱਡਿਆ, ਇੱਥੋਂ ਤੱਕ ਕਿ ਜਿਨ੍ਹਾਂ ਨੂੰ ਅਸੀਂ ਬਹੁਤ ਸਤਿਕਾਰਤ ਨਾਂ ਲੈਂਦੇ ਹਾਂ, ਲਾਲ ਚੰਦ ਜਮਲਾ ਜੱਟ ਜੀ, ਅਸੀਂ ਉਹਨਾਂ ਦੇ ਬਹੁਤ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਨੂੰ ਬਹੁਤ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਬਹੁਤ ਯਾਦ ਕਰਦੇ ਹਾਂ, ਤੇਰੇ ਨਹੀਂ ਕਰਾਰਾਂ ਮੈਨੂੰ ਪੱਟਿਆ, ਪਰ ਅਸਲ ਦੇ ਵਿੱਚ ਤਾਂ ਉਹਨਾਂ ਨੇ ਤਾਂ ਗੀਤ ਅਜਿਹੇ ਵੀ ਗਾਤੇ ਕਿ ਜਗਤੇ ਨੂੰ ਛੱਡ ਕੇ ਭਗਤੇ ਨੂੰ ਕਰ ਲਾ, ਭਗਤੇ ਨੂੰ ਛੱਡ ਕੇ ਤੂੰ ਜਗਤੇ ਨੂੰ ਕਰ ਲਾ। ਉਹ ਭਾਵਾਂ ਉਹਦੇ ਅਰਥ ਤਾਂ ਉਹਨਾਂ ਨੇ ਇਹ ਕੱਢੇ ਕਿ ਇਹ ਭਗਤੀ ਦੀ ਗੱਲ ਆ, ਇਹ ਜਗਤ ਦੀ ਗੱਲ ਆ, ਦੁਨਿਆਵੀ ਗੱਲਾਂ ਛੱਡ ਕੇ ਤੂੰ ਉੱਥੇ ਜੁੜ ਜਾ, ਪਰ ਅਸਲ 'ਚ ਤਾਂ ਉਹ ਨੌਜਵਾਨਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਸੀ, ਐਵੇਂ ਵਿਸਕੀ ਦੇ ਪੈੱਗ ਵਰਗੀ ਮੈਂ ਕੁੜੀ ਪਸਾਲੀ ਆ, ਇੱਥੋਂ ਤੱਕ ਮਤਲਬ ਕਿ ਉਹਨਾਂ ਨੂੰ ਕਰਨਾ ਪਿਆ। ਕਿਉਂ ਕਰਨਾ ਪਿਆ? ਕਿਉਂਕਿ ਗਾਇਕ ਦੀ ਜਿਹੜੀ ਰੋਟੀ ਰੋਜੀ ਉਹਦੇ 'ਤੇ ਆਸ਼ਰਤ ਹੋ ਗਈ ਕਿ ਉਹਨੇ ਲੋਕ ਉਹਨੂੰ ਪੈਸੇ ਦੇਣਗੇ, ਪੈਸੇ ਤਾਂ ਦੇਣਗੇ ਜੇ ਉਹਦੇ ਖਾੜੇ ਲੱਗਣਗੇ, ਜੇ ਲੋਕਾਂ ਤੱਕ ਜਾਊਗਾ। ਤਾਂ ਪਹਿਲੀ ਪੱਧਰ 'ਤੇ ਜਿਹੜੇ ਰਿਕਾਰਡ ਨੇ, ਫਿਰ ਜਿਹੜੇ ਵਿਆਹਾਂ 'ਤੇ ਸਿੰਗਰ ਬੁਲਾਉਣ ਨੂੰ, ਗਾਇਕ ਬੁਲਾਉਣ ਦਾ ਰੁਝਾਨ ਚੱਲਿਆ, ਉਹਨੇ ਅਸ਼ਲੀਲਤਾ ਲਿਆਂਦੀ। ਉਸ ਤੋਂ ਅੱਗੇ ਜਦੋਂ ਟੇਪਾਂ ਆ ਗਈਆਂ ਤਾਂ ਇਹ ਟੇਪਾਂ ਜਿਹੜੀਆਂ ਬੱਸਾਂ 'ਚ ਵੱਜਣ ਲੱਗੀਆਂ। ਬਹੁਤ ਵਾਰੀ ਇਹਦੇ ਬਾਰੇ ਪੰਜਾਬ ਸਰਕਾਰ ਨਾਲ ਵੀ ਗੱਲ ਹੋਈ ਆ, ਬੜੇ ਵਾਰੀ ਇਹ ਮੁੱਦਾ ਵੀ ਉੱਠਿਆ ਕਿ ਕੋਈ ਸੱਭਿਆਚਾਰਕ ਨੀਤੀ ਹੋਣੀ ਚਾਹੀਦੀ ਹੈ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਇਹਨਾਂ ਉੱਤੇ ਰੋਕ ਹੋਣੀ ਚਾਹੀਦੀ ਹੈ। ਤਾਂ ਮੇਰਾ ਨਿੱਜੀ ਤੌਰ 'ਤੇ ਮੰਨਣਾ ਕਿ ਇਹ ਰੋਕ ਨਹੀਂ ਹੋਣੀ ਚਾਹੀਦੀ, ਉਹ ਰੋਕ ਕੇ ਕਿਸੇ ਚੀਜ਼ਾਂ ਨੂੰ ਦਬਾਇਆ ਨਹੀਂ ਜਾ ਸਕਦਾ। ਵੈਸੇ ਤਾਂ ਰੋਕ ਹੈਗੀ ਆ ਪੋਰਨੋ ਫਿਲਮਾਂ 'ਤੇ, ਪਰ ਪੋਰਨੋ ਫਿਲਮਾਂ ਨੈੱਟ 'ਤੇ ਵੀ ਆਮ ਮਿਲਦੀਆਂ ਨੇ ਅਤੇ ਬਾਜ਼ਾਰਾਂ 'ਚ ਵੀ ਆਮ ਮਿਲਦੀਆਂ। ਅਸਲ ਦੇ ਵਿੱਚ ਤਾਂ ਸਾਨੂੰ ਲੋਕਾਂ ਦੀ ਸੋਚ ਬਦਲਣ ਦੀ ਜ਼ਰੂਰਤ ਆ, ਜਿੰਨੀ ਦੇਰ ਅਸੀਂ ਸੋਚ ਨਹੀਂ ਬਦਲਾਂਗੇ ਉਨੀ ਦੇਰ ਇਹ ਇਸੇ ਤਰ੍ਹਾਂ ਕੰਮ ਚੱਲਦਾ ਰਹੂਗਾ। ਸੋਚ ਬਦਲਣ ਦਾ ਡਾਕਟਰ ਸਾਹਿਬ ਤਰੀਕਾ ਕੀ ਹੈ? ਤਰੀਕਾ ਇਹ ਨਹੀਂ ਕਿ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ ਜਾਂ ਲੋਕਾਂ ਦੇ ਹੱਕੀ ਸੰਘਰਸ਼ਾਂ ਦੇ ਗਾਣੇ ਜਾਂ ਯੋਧਿਆਂ ਦੇ ਗਾਣੇ ਸੁਣਾਏ ਜਾਣ, ਉਹਨਾਂ ਦੀਆਂ ਵਾਰਾਂ ਸੁਣਾਈਆਂ ਜਾਂ। ਲੋਕ ਉਹ ਤਾਂ ਸੁਣਦੇ ਨਹੀਂ, ਨਾ ਕੋਈ ਢਾਡੀਆਂ ਨੂੰ ਸੁਣੇ, ਨਾ ਕੋਈ ਕਵਿਸ਼ਰੀਆਂ ਨੂੰ ਸੁਣੇ, ਸੋਚ ਕਿੱਦਾਂ ਬਦਲੀ ਜਾ ਸਕਦੀ ਹੈ? ਦੇਖੋ, ਇੱਕ ਨਾ ਹਰ ਯੁੱਗ ਦੇ ਵਿੱਚ ਹੀ ਚੰਗੇ ਗਾਇਕ ਵੀ ਹੁੰਦੇ ਆ ਅਤੇ ਮਾੜੇ ਗਾਇਕ ਵੀ ਹੁੰਦੇ ਆ। ਇੱਕ ਚੰਗਾ ਗਾਇਕ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹਨੂੰ ਸੁਰ ਦੀ ਸਮਝ ਹੋਵੇ, ਇੱਕ ਚੰਗਾ ਗਾਇਕ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹੜਾ ਚੰਗਾ ਗਾਵੇ। ਬਹੁਤ ਸਾਰੇ ਸਾਡੇ ਅਜਿਹੇ ਕਿ ਗਾਇਕ ਨੇ ਜਿਨ੍ਹਾਂ ਕੋਲ ਸੁਰ ਦੀ ਸਮਝ ਆ ਪਰ ਉਹ ਮਾੜਾ ਗਾਉਂਦੇ ਆ। ਬਹੁਤ ਸਾਰੇ ਬੰਦੇ ਆ ਜਿਹੜਾ ਚੰਗਾ ਗਾਉਣਾ ਚਾਹੁੰਦੇ ਆ ਪਰ ਉਹਨਾਂ ਨੂੰ ਸੁਰ ਦੀ ਓਨੀ ਸਮਝ ਨਹੀਂ, ਅਤੇ ਜਦੋਂ ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ ਉਦੋਂ ਕਹਿੰਦੇ ਇਹ ਆ ਕਿ ਬਈ ਅਸੀਂ ਨਾ ਚੰਗੇ ਗਾਣੇ ਗਾਉਣੇ, ਲੋਕ ਸਾਨੂੰ ਤਾਂ ਨਹੀਂ ਪਸੰਦ ਕਰਦੇ। ਅਸਲ ਗੱਲ ਇਹ ਆ ਕਿ ਉਹਨਾਂ ਨੂੰ ਸੁਰ ਦੀ ਹੋਈ ਸਮਝ ਨਹੀਂ ਗੀ। ਜਿਹੜੇ ਬੰਦੇ ਨੂੰ ਸੁਰ ਦੀ ਵੀ ਸਮਝ ਆ
ਤੇ ਚੰਗਾ ਗਾਉਂਦਾ ਵੀ ਆ ਵੈਸੇ ਉਹ ਜਿੰਨਾ ਪੈਸਾ ਕਮਾਉਂਦਾ ਜਿੰਨਾ ਉਹ ਮਾਣ ਸਤਿਕਾਰ ਕਮਾਉਂਦਾ ਜਿੰਨਾ ਉਹਨੂੰ ਲੋਕ ਮੁਹੱਬਤ ਕਰਦੇ ਆ ਦੂਜੇ ਬੰਦੇ ਨੂੰ ਨਹੀਂ ਕਰਦੇ ਇਹਦੀ ਉਦਾਹਰਨ ਅਸੀਂ ਵੇਖੀਏ ਤਾਂ ਕਿਸੇ ਵੇਲੇ ਯਾਨੀ ਕਿ ਗੁਰਦਾਸ ਮਾਨ ਨੇ ਰੱਜ ਕੇ ਪੈਸਾ ਕਮਾਇਆ ਮੇਰਾ ਖਿਆਲ ਹੈ ਕਿ ਇੱਕ ਦੋ ਗੀਤਾਂ ਨੂੰ ਛੱਡ ਕੇ ਕੋਈ ਉਹਦਾ ਗੀਤ ਅਜਿਹਾ ਨਹੀਂ ਕਿ ਜਿਹਦੇ 'ਤੇ ਉਂਗਲ ਰੱਖੀ ਜਾ ਸਕੇ ਆਹ ਲਾਸਟ 'ਤੇ ਆ ਕੇ ਜਿਹੜੇ ਉਹ ਮਸਲੇ ਦੇ ਵਿੱਚ ਇੱਕ ਜਿਹਨੂੰ ਕਹਿ ਸਕਦੇ ਹਾਂ ਕਿ ਪੋਲੀਟੀਕਲ ਕੰਟਰੋਵਰਸੀ 'ਚ ਫਸ ਗਿਆ ਸਾਰੀ ਉਮਰ ਪੰਜਾਬੀ ਲਈ ਗਾ ਕੇ ਪੰਜਾਬੀ ਦੀਆਂ ਗੱਲਾਂ ਕਰਕੇ ਆਖਰ ਦੇ ਵਿੱਚ ਜਿਹੜਾ ਉਹ ਇਸ ਗੱਲ ਦੇ ਵਿੱਚ ਇਹ ਕਿ ਮਾਸੀ ਮਾਮੀ ਦੇ ਐਵੇਂ ਇੱਕ ਰੂਪ ਘੜਨ ਦੇ ਚੱਕਰ 'ਚ ਉਹ ਫਸ ਗਿਆ ਵੈਸੇ ਉਹਦੀ ਗਾਇਕੀ ਅੱਜ ਵੀ ਤੁਸੀਂ ਕੋਈ ਗੀਤ ਦੱਸੋ ਕਿ ਆਹ ਗੀਤ ਉਹਦਾ ਗਲਤ ਸੀ ਜਾਂ ਆਹ ਗੀਤ ਪਰਿਵਾਰ 'ਚ ਬੈਠ ਕੇ ਸੁਣਨ ਵਾਲਾ ਨਹੀਂ ਬਹੁਤ ਲੋਕਾਂ ਨੇ ਉਹਨੂੰ ਮਾਨ ਦਿੱਤਾ ਬਹੁਤ ਪਿਆਰ ਦਿੱਤਾ ਮੇਰਾ ਖਿਆਲ ਹੈ ਕਿ ਉਹਦੀ ਮੇਰਾ ਖਿਆਲ ਲਗਭਗ 40 ਸਾਲ ਮਾ ਕੇ 50 ਸਾਲ ਲੋਕ ਮਨਾਂ 'ਤੇ ਰਾਜ ਕਰਨਾ ਬਹੁਤ ਔਖਾ ਹੁੰਦਾ ਸਤਿੰਦਰ ਸਰਤਾਜ ਸਤਿੰਦਰ ਸਰਤਾਜ ਦਾ ਇੱਕ ਅਜਿਹਾ ਨਾਂ ਕਿਹਾ ਜਾ ਸਕਦਾ ਹੈ ਕਿ ਜਿਹਨੇ ਚੰਗਾ ਗਾਇਆ ਮੁੱਢ ਤੋਂ ਹੀ ਲੈ ਕੇ ਭਾਵਾਂ ਐਕਟਰ ਵਜੋਂ ਉਹਨੇ ਵੀ ਕੰਮ ਕੀਤਾ ਗਾਇਕ ਵਜੋਂ ਵੀ ਕੰਮ ਕੀਤਾ ਪਰ ਲੋਕ ਉਹਨੂੰ ਪਸੰਦ ਕਰਦੇ ਆ ਸੋ ਇਕੱਲੀ ਇੰਨੀ ਗੱਲ ਹੀ ਨਹੀਂ ਕਿ ਬਈ ਕੋਈ ਵਿਅਕਤੀ ਆ ਜਿਹੜਾ ਉਹ ਮਾੜਾ ਗਾ ਕੇ ਚੜ੍ਹ ਸਕਦਾ ਪਰ ਜਿਹੜੀਆਂ ਕੰਪਨੀਆਂ ਉਹ ਜਿਹਨੂੰ ਕਹਿ ਸਕਦੇ ਹਾਂ ਕਿ ਨੌਜਵਾਨ ਤਬਕੇ ਨੂੰ ਨਾਲ ਲਾਉਣ ਲਈ ਉਹਨਾਂ ਦੀਆਂ ਜਿਹੜੀਆਂ ਕਾਮਕ ਭਾਵਨਾਵਾਂ ਉਹਨਾਂ ਨੂੰ ਜ਼ਰੂਰ ਉਹ ਉਛਾਲਦੇ ਨੇ ਜਾਂ ਉਹਨਾਂ ਨੂੰ ਜ਼ਰੂਰ ਆਪਦੇ ਨਾਲ ਤੋਰ ਲੈਂਦੇ ਉਹਦੇ ਲਈ ਉਹ ਜਾਣ ਬੁੱਝ ਕੇ ਕੁਝ ਗੱਲਾਂ ਪਿਛਲੇ ਸਮੇਂ ਤੋਂ ਕਰ ਰਹੇ ਆ ਜਿਹਦਾ ਥੋੜ੍ਹਾ ਜਿਹਾ ਸਾਨੂੰ ਕਿਹਾ ਜਾ ਸਕਦਾ ਕਿ ਨੋਟਸ ਲੈਣਾ ਬਣਦਾ ਉਹਦੇ ਵਿੱਚ ਇੱਕ ਤਾਂ ਗੱਲ ਹੈਗੀ ਹੈ ਕਿ ਜਿਹੜੀ ਸ਼ਰਾਬ ਦੀ ਨਸ਼ੇ ਦੀ ਉਹ ਮੈਂ ਕਿਹਾ ਹੁਣ ਇੱਕ ਗਾਇਕ ਆ ਬਹੁਤ ਉਹਨੂੰ ਲੋਕ ਪਸੰਦ ਕਰਦੇ ਆ ਬੱਬੂ ਮਾਨ ਨੂੰ ਹੁਣ ਕੁਛ ਚੰਗੇ ਗੀਤ ਵੀ ਗਾਏ ਪਰ ਮਤਲਬ ਕਿ ਉਹਨੇ ਕਿਹਾ ਕਿ ਪਹਿਲੀ ਪੈਗ ਲਾ ਕੇ ਮੈਂ ਬਾਂਹ ਫੜਨੀ ਦੂਜੀ ਪੈਗ ਪਾ ਕੇ ਆਹ ਕਰਨਾ ਤੀਜਾ ਪੈਗ ਜਦੋਂ ਮਤਲਬ ਕਿ ਇਸ ਕਿਸਮ ਦੀਆਂ ਗੱਲਾਂ ਕੋਈ ਗਾਇਕ ਕਰਦਾ ਤਾਂ ਉੱਥੋਂ ਇਹ ਕਿ ਉਹਦੀ ਜਿਹੜੀ ਧਾਕੜ ਮਰਦਾਵੀ ਮਾਨਸਿਕਤਾ ਉਹ ਵੀ ਦਿਖਾਈ ਦਿੰਦੀ ਆ ਉਹ ਇਸਤਰੀ ਮਰਦ ਦੇ ਜਿਹੜਾ ਰਿਲੇਸ਼ਨਸ਼ਿਪ ਹੈਗਾ ਮੁੰਡੇ ਕੁੜੀ ਦਾ ਉਹਨੂੰ ਮੁਹੱਬਤੀ ਦ੍ਰਿਸ਼ਟੀਕੋਣ ਤੋਂ ਦੇਖਣ ਦੀ ਬਜਾਏ ਉਹ ਉਹਨੂੰ ਧੱਕੇ ਦਾ ਰਿਸ਼ਤਾ ਬਣਾਉਣਾ ਚਾਹੁੰਦਾ ਇਸ ਕਿਸਮ ਦਾ ਜਿਹੜੀ ਮਰਦਾਵੀ ਮਾਨਸਿਕਤਾ ਉਹ ਫਿਰ ਖੀਰ ਲੈ ਕੇ ਕਿੱਥੇ ਜਾਂਦੀ ਆ ਉਹ ਬਲਾਤਕਾਰਾਂ ਵੱਲ ਲੈ ਕੇ ਜਾਂਦੀ ਆ ਗਵਾਹ ਵੱਲ ਲੈ ਕੇ ਜਾਂਦੀ ਆ ਧੱਕੇਬਾਜ਼ੀ ਵੱਲ ਲੈ ਕੇ ਜਾਂਦੀ ਆ ਜਿਹੜੀ ਕਿ ਠੀਕ ਨਹੀਂ ਆ ਨਾ ਕਾਨੂੰਨੀ ਤੌਰ 'ਤੇ ਨਾ ਸਮਾਜਿਕ ਤੌਰ 'ਤੇ ਨਾ ਹੀ ਇਨਸਾਨੀਅਤ ਦੇ ਨਾਤੇ ਉਹ ਚੰਗੀ ਕੀ ਆ ਇਸੇ ਤਰ੍ਹਾਂ ਹੀ ਜਿਹੜਾ ਮੈਂ ਕਿ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੀ ਗੱਲ ਇੱਕ ਤਰ੍ਹਾਂ ਦੀ ਹੈਗੀ ਆ ਕਿ ਸ਼ਰਾਬ ਦੇ ਨਾਲ ਡਰਸਬ ਹੋਰ ਵੀ ਤਾਂ ਹੈਗਾ ਨਾ ਸ਼ਰਾਬ ਦੇ ਨਾਲ ਕੋਈ ਕਾਲੀ ਨਾਗਣੀ ਦੀ ਗੱਲ ਕਰ ਰਿਹਾ ਕੋਈ ਕਹਿੰਦਾ ਚਿੱਟੇ ਦੀ ਗੱਲ ਕਰ ਰਿਹਾ ਕੋਈ ਸਮੈਕ ਦੀ ਗੱਲ ਕਰ ਰਿਹਾ ਸਾਰੇ ਨਸ਼ੇ ਨੇ ਇਹ ਛੋਟੇ ਮੋਟੇ ਨਸ਼ੇ ਦੀ ਤਾਂ ਗੱਲ ਹੀ ਨਹੀਂ ਕਰਦੇ ਨੇ ਫਿਰ ਗਾਂਹ ਦੀ ਗਾਂਹ ਟੱਪਦੇ ਜਾਂਦੇ ਨੇ ਰੋਕਿਆ ਹੀ ਨਹੀਂ ਜਾਂਦਾ ਤਾਂ ਹੀ ਗੱਲ ਸਹੀ ਇਹਦੇ ਵਿੱਚ ਨਾ ਜਿਹੜੀ ਗੱਲ ਇਹ ਹੈ ਕਿ ਵੀ ਇਹ ਨਹੀਂ ਗਾ ਕਿ ਸਮਾਜ ਦੇ ਵਿੱਚ ਜਿਹੜੀ ਚੀਜ਼ ਹੈਗੀ ਆ ਉਹ ਗੀਤਾਂ ਦੇ ਵਿੱਚ ਵੀ ਆਊਗੀ ਪਰ ਗਾਇਕ ਉਹਨੂੰ ਦ੍ਰਿਸ਼ਟੀਕੋਣ ਕਿਹੜੇ ਤੋਂ ਲੈ ਕੇ ਆਉਂਦਾ ਸਾਡੇ ਲਈ ਮਸਲਾ ਇਹ ਨਹੀਂ ਕਿ ਜਿਹੜੀ ਚੀਜ਼ ਸਮਾਜ 'ਚ ਮੌਜੂਦ ਆ ਨਾ ਉਹ ਆਊਗੀ ਜੇ ਸਮਾਜ 'ਚ ਸ਼ਰਾਬ ਮੌਜੂਦ ਆ ਗੀਤਾਂ 'ਚ ਵੀ ਆਊਗੀ ਜੇ ਸਮਾਜ 'ਚ ਕੋਈ ਫੀਮ ਜਾਂ ਕੋਈ ਨਸ਼ਾ ਮੌਜੂਦ ਆ ਤਾਂ ਗੀਤਾਂ 'ਚ ਵੀ ਆਊਗਾ ਦ੍ਰਿਸ਼ਟੀਕੋਣ ਕਿਹੜੇ ਤੋਂ ਆਊਗੀ ਕਿ ਕੀ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਉਹਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਇਹ ਬਹੁਤ ਚੰਗੀ ਗੱਲ ਆ ਜੇ ਇਹ ਕੀਤਾ ਜਾਂਦਾ ਤਾਂ ਫਿਰ ਉਹ ਗਲਤ ਗੱਲ ਆ ਹੁਣ ਇਸੇ ਮਸਲੇ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਮਾੜੀ ਜਿਹੀ ਕੀਤੀ ਸੀਗੀ ਹਥਿਆਰਾਂ ਦੀ ਕਿ ਹਥਿਆਰਾਂ ਬਾਰੇ ਵੀ ਹਥਿਆਰਾਂ ਦੀ ਗੱਲ ਬਹੁਤ ਹੈਗੀ ਦੇਖੋ ਜਿਹੜਾ ਹਥਿਆਰਾਂ ਬਾਰੇ ਹਥਿਆਰ ਚੁੱਕੇ ਕਿਹਦੇ ਲਈ ਜਾਂਦੇ ਵੈਸੇ ਜੇ ਅਸੀਂ ਪੰਜਾਬ ਦਾ ਇਤਿਹਾਸ ਦੇਖੀਏ ਤਾਂ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਛੇਵੇਂ ਪਾਤਸ਼ਾਹ ਨੇ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਕਿਉਂ ਪਹਿਨਣ ਦੀ ਲੋੜ ਪਈ ਕਿ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਵਿਅਕਤੀ ਨੂੰ ਹਥਿਆਰ ਵੀ ਠਾਉਣੇ ਪੈਂਦੇ ਆ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਚੂੰ ਕਰੇ ਹਮ ਹੀਲ ਅਤੇ ਦਰਗਦਸ਼ਤ ਬੁਰਦਨ ਬਾ ਸ਼ਮਸ਼ੀਰ ਦਸਤ ਕੇ ਜੇ ਭਾਈ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਤਾਂ ਬੰਦੇ ਨੂੰ ਹਥਿਆਰ ਠਾਉਣਾ ਪੈਂਦਾ ਬੰਦਾ ਬਹਾਦਰ ਜੀ ਨੂੰ ਪੰਜ ਤੀਰ ਦੇ ਕੇ ਤੋਰਿਆ ਕਿਉਂ ਦੇ ਪੰਜ ਤੀਰ ਦੇ ਕੇ ਤੋਰਿਆ ਇਹਦਾ ਮਤਲਬ ਇਹ ਕਿ ਉਦੋਂ ਬਾਅਦ ਇੱਕ ਲਹਿਰ ਉੱਠੀ ਦੁੱਲਾ ਭੱਟੀ ਦੀ ਅਸੀਂ ਗੱਲ ਕਰਦੇ ਹਾਂ ਦੁੱਲਾ ਭੱਟੀ ਨੂੰ ਅਸੀਂ ਕਿਉਂ ਆਪਦਾ ਹੀਰੋ ਮੰਨਦੇ ਹਾਂ ਕਿਉਂ ਨਾਇਕ ਮੰਨਦੇ ਹਾਂ ਭਗਤ ਸਿੰਘ ਨੂੰ ਅਸੀਂ ਕਿਉਂ ਨਾਇਕ ਮੰਨਦੇ ਹਾਂ ਹਾਲਾਂਕਿ ਭਗਤ ਸਿੰਘ ਤਾਂ ਵਿਚਾਰਾਂ ਪੱਖੋਂ ਬਹੁਤ ਪਰਪੱਕ ਸੀਗਾ ਪਰ ਅਸੀਂ ਉਹਦੀ ਪਿਸਤੌਲ ਵਾਲੀ ਫੋਟੋ ਨੂੰ ਬੰਬ ਵਾਲੇ ਉਹਦੇ ਰੂਪ ਨੂੰ ਕਿਉਂ ਪਸੰਦ ਕਰਦੇ ਹਾਂ ਕਿ ਸਾਨੂੰ ਲੱਗਦਾ ਉਹਨਾਂ ਨੇ ਵੀ ਤਾਂ ਹਥਿਆਰ ਚੱਕੇ ਪਰ ਕਿਹੜੇ ਕੰਮਾਂ ਲਈ ਚੱਕੇ ਅਤੇ ਜੇ ਹਥਿਆਰ ਅਸੀਂ ਇਸ ਲਈ ਚੱਕਣੇ ਹਾਂ ਕਿ ਬਈ ਮੂਹਰੇ ਜੱਟ ਖਾੜਕੂ ਖੜਾ ਕਾਹਦੇ ਲਈ ਖਾੜਕੂ ਖੜਾ ਕਿ ਵੀ ਮੈਂ ਤੈਨੂੰ ਧੱਕੇ ਨਾਲ ਵਿਆਹ ਕੇ ਜਾਣਾ ਵੀ ਜੇ ਭਾਈ ਤੇਰੇ ਕੋਈ ਪੱਲੇ ਕੋਈ ਹੁਨਰ ਹੋਊਗਾ ਕੋਈ ਰਿਜਕ ਹੋਊਗਾ ਕੁਛ ਤੇਰੇ ਕੋਲ ਕੋਈ ਕਲਾ ਹੋਊਗੀ ਤਾਂ ਕੁੜੀ ਦਾ ਮਾਂ ਪਿਓ ਹੀ ਤੇਰੇ ਨਾਲ ਵਿਆਹ ਦੂਗਾ
नहीं कुड़ी तेरे को आजूगी, तू धक्के व्याहन वाली की गल हैगी है कि मूहरे जट खड़कू खड़ा। ये जिहड़ा रूप है ना कि धक्के दा जबरदस्ती दा, ये जदों हथियारां नाल बंदा कहिंदा हैगा कि मैं कालेज की लीडरी लै लैनी आ, मैं मतलब कि शरीक नहीं छड्डने, शरीक कौन हुंदे, शरीक तुहाडे भरा ही हुंदे, होर कौन हुंदा, ये जिहड़ा रूप आ ये निंदनी आ। सो सानू ना एक मुहावरा हैगा अंग्रेजी का कि तुसीं जदों जवाक नवाउणे आ तां गंदे पाणी नूं तुसीं डोलणा हुंदा, नाल जवाक नहीं रोड़ देना। तो गीतां दे मामले दे विच भी तुसीं मां के गीतां दे विरुद्ध गल्लां करदे करदे सारे गायकां नूं सारे गीतकारां नूं सारे कुछ नहीं रोड़ देना, उहदे च जो चंगा है जिहड़ा बच्चा है अपना वह रखना है, तो जिहड़ी मैल आ वो सिटनी है वह डोलनी। तो डॉक्टर साहब जदों असी गल जिवें मैं जटवाद बारे सवाल किया सी कि असी उसकी गल करते हैं कि अज गाणियां दे विच सिर्फ यही गल है कि जट इदां कर दू, जट दिल्ली नाल टक्कर लै लू, जट इस तरह कर दू, इनू तुसीं सारे नूं किद्दां देखदे हो कि इस सब दे लई जिम्मेवार? मैं हरेक गल दे विच जिम्मेवार इसलिए कह रहा क्योंकि कितें ना कितें जिम्मेवारी किसी ना किसी की तो बनती है ना कि तुसीं बाकियां जिहड़े धिरां ने उन्हां नूं नीवां करन दी कोशिश करदे हो कि सिर्फ जो कुछ है वह जट है, आम बंदा तो कुछ है ही नहीं उत्थे। फिर नहीं अच्छा देखो पहली गल तो यह हैगी है कि जिहड़ा यह जटवाद शब्द आ ये तो हुणे ही घड़िया गया, जिहड़ा जट दा जिक्र है यह पंजाबी साहित दे विच जां पंजाबी गीतकारी दे विच बहुत पुराना, धनी राम चात्रक आ जिहड़ा उहने मां के मेले च जट लिखिया, बहुत पुरानी गल हैगी है। सो ये गल असल दे विच जट इन्ना क्यों प्रधान आ, असल दे विच कि जिहड़ा साडा पुराना खेतीबाड़ी प्रबंध सी उहदे विच खेती केंद्र चा, वैसे जट तो बगैर कुछ होर जड़ियां जातां हैगियां वह भी खेती कर दियां ने, पर प्रधान ये जात होण करके इहदे नाल जुड़ गया। पर जदों तां गल हैगी आ कि उहदे भोलेपन की गल आउंदी आ, उहदी मेहनत की गल आउंदी आ, उह तां ठीक हैगा, पर जदों उहदे हैंकड़ नूं पेश कीता जांदा, उहदे हंकार नूं पेश कीता जांदा, ते उह गल माड़ी हैगी आ। वैसे मैं निजी तौर पर क्योंकि मेरा इस खेत्र नाल वाह है, मैं जाणदा कि बहुत सारे जिहड़े जट जट करन वाले गायक ने, जट जट लिखण वाले गीतकार ने, जट दे गीत संगीत बनाउण वाले ने, वह कोई भी जट नहीं, ना लिखण वाले जट ने, ना गाउण वाले जट ने, हालांकि गाउण वाले जट भी है, पर बहुत सारे जिहड़े ना गाउण वाले जट ज़्यादा ने, गाउण वाले तो बहुत सारे होर जमातों चो आउंदे आ, होर जातों चो आउंदे आ। क्यों जट की इन्नी ब्रांडिंग क्यों की जाती है, जट नूं इन्ना क्यों पेश किया जाता, उहदा एक कारण तो यह कि लम्मा समा जिहड़ा शहरी तबका है वह तो जिहड़ा हैगा वह हिंदी गाने सुनता सी, जां उह व्याहां ते गायक नूं बुलाउंदा ही नहीं सी, गायक नूं बुलाउंदे ही मां के जट सीगे, क्योंकि जट्टां कोले पैसा सीगा, पिंड दे विच जट कोले पैसा सीगा, खेती चो पैसा आउंदा सी, खास करके हर इनकलाब तो बाद 1960 तो लै के 1990 तक पिंड दे किसान कोल पैसा आउंदा सी, तो विआह ते पैसा खुल के खर्चदा सी, उस पैसे दे विच उह गायक नूं वी लिआउंदा सी, ते गायक दी इक लोड़ सी कि मैं अपना जिहड़ा मेरा कस्टमर आ, जिहड़ा मेरा पुरानी भाषा च कहना हो जजमान आ, मैं उन्हूं खुश करना है, तो उहदे उह गाने गाई जांदा सी, ते हौली हौली जट नूं इह लगन लग पिया कि मैं इहो जिही आ, मैं मार खोरां, उह कहिंदे हुंदे आ कि वी इह जट किन्ना क मार खोरा है, बथेरा मार खोरा है, किहदे लई, जिहने इहदे तों दाणे लै के खाणे आ, ते मार खोरा कदों नहीं हुंदा जदों पटवारी मूहरे हुंदा, तो उहनूं किवें कहिंदा कि हजूर मोतियां वाले हो मेरे वड्डे साहिबो, तुसीं तां इक घुग्गी मारनी आ, मेरा उत्थे उहदी किवें बोली बदल जांदी। सो असल दे विच तां इह कि क्योंकि खेतीबाड़ी प्रधान समाज सी, इस करके जिहड़ी बहुती काश्त आ जिहड़ी उह जट करदे सी, इस करके इह जट दी जिहड़ी जिहनूं कह सकदे कि गाणियां दे विच चढ़त होई, पर जिवें जट नूं पेश कीता गया उह असल दे विच जट उवें दा है ही नहीं, जट तां विचारा बहुत मजबूरी दा मारिया होया। इह जिहड़ी जटवाद असल च तां इह वड्डे सरदारां जां जागीरदारां वाला दब है, ये तो होर बंदे ने ज जिन्हों के मैं कि एक मैं पिछले दिन टी वी पर गाना सुन रहा सीगा कि जिदे विच आ कि भी मैं गहने होर ले ली आ, इन्नी बापू दी आ, एक मतलब कि कार पुरानी खड़ी आ, एक लैके वेचती, मैं इहो तुसीं मां के पिंड दे विच इहो जिहा घर तां एक मसा होगा, बाकी सारिआं दे तां सिर करजे ने, वो स्प्रेआं पी के गलां च फाहे लै रहा। सो इस किस्म की जिहड़ी झूठी शान आ
ਉਹ ਜਿਹੜੇ ਗਾਇਕ ਬਣਾਉਂਦੇ ਨੇ ਜਿਹੜੇ ਗੀਤਕਾਰ ਲਿਖਦੇ ਨੇ ਜਿਹੜੇ ਉਹਨਾਂ ਦੀਆਂ ਤਰਜ਼ਾਂ ਬਣਾਉਂਦੇ ਆ ਸੱਚਮੁੱਚ ਹੀ ਉਹਨਾਂ ਨੂੰ ਸ਼ਰਮ ਚਾਹੀਦੀ ਹੈ। ਇੱਕ ਹੋਰ ਇਹਦੇ ਵਿੱਚ ਸਵਾਲ ਇਹ ਪੈਦਾ ਹੁੰਦਾ ਕਿ ਕਈਆਂ ਨੇ ਜਿਹੜਾ ਇਹ ਦੌਰ ਚਲਾਇਆ ਕਿ ਕੋਈ ਸਿੱਧੂ ਹੈ ਕੋਈ ਢਿੱਲੋਂ ਹੈ ਕੋਈ ਬੈਂਸ ਹੈ ਆਪਣੇ ਨਾਵਾਂ ਮੂਰੇ ਨਾਲ ਇਹਨਾਂ ਨੇ ਨੱਤੀਆਂ ਪਾਣੀਆਂ ਸ਼ੁਰੂ ਕੀਤੀਆਂ ਇਹਦਾ ਵੀ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਜਵਾਨੀ 'ਤੇ ਪ੍ਰਭਾਵ ਪਿਆ ਨਾ ਇਸ ਚੀਜ਼ ਦਾ ਕਿ ਉਹ ਆਪਣੇ ਜਿਹੜੀ ਸਿੰਘ ਜਿਹੜੀ ਗੁਰੂ ਸਾਹਿਬ ਨੇ ਦਿੱਤੀ ਕਿ ਸਿੰਘ ਨੇ ਸਾਡੇ ਸਰਦਾਰ ਨੇ ਉਹਨਾਂ ਸਰਦਾਰੀਆਂ ਤੋਂ ਹਟ ਕੇ ਉਹ ਇਹਨਾਂ ਨੇ ਝੂਠੀਆਂ ਸਰਦਾਰੀਆਂ ਕਾਇਮ ਕੀਤੀਆਂ। देखो ये कि दो तीन बारी ये गल चली है कि भी पंजाब दे विच जे ये नावां दे नाल जात पात ना लाई जाए तो उहदे नाल फायदा हो सकता है। जदों दसवें पातशाह ने अमृतसर छकाया अमृत छकाया तो उदों उन्होंने कहा कि भी ना नाल कौर जां सिंघ ही लगेगा तो उहदा भाव ये सी कि सारे बराबर होणगे। और उस तो बाद लम्मा समा अकाली दल ने भी ये गल निभाई कि असीं पिंड दे नाल नाल आपदी जात नहीं लावांगे आपदे पिंड दा नाम लावांगे पर जिथे ताकत हुंदी आ जिथे पैसा ਹੁੰਦਾ ਉੱਥੇ ਆਪਣੇ ਆਪ ਹੀ ਉਹ ਪਿੰਡ ਹੀ ਜਾਤ ਬਣ ਜਾਂਦੀ ਆ ਉਹ ਪਿੰਡ ਹੀ ਤਾਕਤ ਬਣ ਜਾਂਦੀ ਹੈ ਅਤੇ ਉਹ ਬਣੀ ਆ ਪੰਜਾਬ ਦੇ ਵਿੱਚ ਬਣੀ ਆ। ਇਸੇ ਤਰ੍ਹਾਂ ਹੀ ਇਹ ਕਿ ਜਿਹੜਾ ਇਹ ਰੂਪ ਆਇਆ ਇਹ ਇਸ ਨੂੰ ਨਾ ਇੱਕ ਪੱਧਰ 'ਤੇ ਪ੍ਰਮੋਟ ਬਾਹਰ ਜਾਣ ਵਾਲੇ ਲੋਕਾਂ ਨੇ ਵੀ ਕੀਤਾ। ਬਾਹਰ ਜਾਣ ਵਾਲੇ ਲੋਕਾਂ ਨੇ ਇਸ ਕਰਕੇ ਪ੍ਰਮੋਟ ਕੀਤਾ ਕਿ ਜਦੋਂ ਪਾਸਪੋਰਟ ਬਣਾਉਣ ਜਾਂਦੇ ਸੀ ਤਾਂ ਉੱਥੇ ਪਾਸਪੋਰਟ ਦੇ ਲਈ ਉਹ ਕਹਿੰਦੇ ਸੀਗੇ ਕਿ ਤੁਹਾਡਾ ਸਰਨੇਮ ਕੀ ਹੈ ਅਤੇ ਪਾਸਪੋਰਟ ਦੇ ਵਿੱਚ ਸਰਨੇਮ ਆ ਜਿਹੜਾ ਉਹਦੀ ਜਾਤ ਲਿਖੀ ਜਾਣੀ ਉਹਦੀ ਗੋਤ ਲਿਖੀ ਜਾਣੀ ਸ਼ੁਰੂ ਹੋ ਗਈ ਤਾਂ ਉੱਥੋਂ ਇੱਕ ਗੋਤਾਂ ਦਾ ਦੁਬਾਰਾ ਪ੍ਰਚਲਨ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜੀਆਂ ਪੁਰਾਣੀਆਂ ਕਮਿਊਨਿਸਟ ਜਥੇਬੰਦੀਆਂ ਉਹਨਾਂ ਦੇ ਵਿੱਚ ਵੀ ਕੋਈ ਬੰਦਾ ਆਪਦੀ ਜਾਤ ਜਾਂ ਗੋਤ ਦਿਸਦਾ ਨਾਂ ਨਹੀਂ ਨਾਲ ਲਾਉਂਦਾ ਸੀਗਾ ਪਰ ਹੌਲੀ ਹੌਲੀ ਇਹ ਜਿਹੜਾ ਪੰਜਾਬ ਦੇ ਵਿੱਚ ਮੁੜ ਪ੍ਰਚਲਨ ਹੋਇਆ ਉੱਥੋਂ ਇਹ ਹੋਇਆ ਕਿ ਪੰਜਾਬ ਦੇ ਵਿੱਚ ਆਪਾਂ ਕਿਹਾ ਜਾ ਸਕਦਾ ਕਿ ਸਮਾਜਿਕ ਸੰਰਚਨਾ ਦੇ ਵਿੱਚ ਸਮਾਜਿਕ ਬਣਤਰ ਦੇ ਵਿੱਚ ਤਾਂ ਇਹ ਚੀਜ਼ ਪਈ ਸੀਗੀ ਜਾਤ ਪਾਤ ਪਰ ਉਹਦਾ ਜਿਹੜਾ ਦੁਬਾਰਾ ਆਭਾਰ ਹੋਇਆ ਇਹ ਕਿਹਾ ਜਾ ਸਕਦਾ ਕਿ ਕਿਸੇ ਨਾ ਕਿਸੇ ਹੱਦ ਤੱਕ ਇਹਦੇ ਲਈ ਬਹੁਤ ਸਾਰੇ ਕਾਰਨ ਇਹਦੇ ਲਈ ਜ਼ਿੰਮੇਵਾਰ ਨੇ ਪਰ ਇੱਕ ਕਾਰਨ ਉਹਦੇ ਵਿੱਚੋਂ ਗਾਇਕੀ ਵੀ ਹੋ ਸਕਦਾ। ਡਾਕਟਰ ਸਾਹਿਬ ਨੌਜਵਾਨਾਂ ਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਕਿ ਇਹ ਸਾਰਾ ਕੁਝ ਕਮਰਸ਼ੀਅਲ ਬੇਸ 'ਤੇ ਹੋ ਰਿਹਾ ਜਾਂ ਇੱਦਾਂ ਕਹਿ ਲਓ ਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾਂਦੀ? ਇੱਕ ਜਦੋਂ ਕੋਈ ਗਾਇਕ ਚੜ ਜਾਂਦਾ ਹੈ ਕੋਈ ਥੋੜ੍ਹੀ ਬਹੁਤੀ ਉਹਦੀ ਚੜ੍ਹਾਈ ਹੋ ਜਾਂਦੀ ਹੈ ਉਹ ਕਹਿੰਦਾ ਕਿ ਮੇਰਾ ਦੌਰ ਚੱਲਦਾ ਜਿਹੜਾ ਮਰਜ਼ੀ ਹੋਵੇ ਭਾਵੇਂ ਉਹ ਬੱਬੂ ਮਾਨ 'ਚੋਂ ਕਹਿੰਦਾ ਸੀ ਮੇਰਾ ਦੌਰ ਹੈ ਅੱਜ ਵੀ ਚੱਲਦਾ ਜੇ ਅੱਜ ਸਿੱਧੂ ਮੂਸੇਵਾਲਾ ਆਇਆ ਤਾਂ ਉਹ ਕਹਿੰਦਾ ਮੇਰਾ ਦੌਰ ਚੱਲਦਾ ਉਹ ਜੇ ਡਿੱਗ ਪਾਂਗੇ ਤਾਂ ਵੀ ਕੋਈ ਗੱਲ ਨਹੀਂ। ਇਹ ਨੌਜਵਾਨਾਂ ਦੇ ਵਿੱਚ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾ ਰਹੀ ਜਾਂ ਉਹ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਕਿਉਂ ਇਸ ਵੇਗ ਵੱਲ ਤੁਰ ਪੈਂਦੇ ਨੇ? ਕਿਉਂ ਨਹੀਂ ਸਮਝਦੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਹੈ ਜਦੋਂ ਡਾਂਗਾਂ ਪੈਂਦੀਆਂ ਨੇ ਉਦੋਂ ਇਹਨਾਂ ਨੂੰ ਉਦੋਂ ਵੀ ਸਮਝ ਨਹੀਂ ਲੱਗਦੀ ਵੀ ਸਾਡੀ ਬੇਰੁਜ਼ਗਾਰੀ ਕਿੱਥੇ ਜਾ ਰਹੀ ਹੈ ਸਾਡੇ ਪੰਜਾਬ ਦੀ ਗਰੋਥ ਕਿੱਥੇ ਜਾ ਰਹੀ ਹੈ? ਸਾਨੂੰ ਚਾਹੀਦਾ ਕਿ ਸਾਡੀਆਂ ਅਸਲੀ ਮੰਗਾਂ ਕੀ ਨੇ ਬਸ਼ਰਤੇ ਇਹ ਕਿ ਅਸੀਂ ਗਾਣਿਆਂ ਜਾਂ ਗੀਤਕਾਰਾਂ ਦੇ ਜਾਂ ਗਾਇਕਾਂ ਦੇ ਮਗਰ ਲੱਗੀਏ। ਤੁਹਾਡਾ ਨਾ ਬਹੁਤ ਸੋਹਣਾ ਪ੍ਰਸ਼ਨ ਆ ਪਰ ਇਹਦੇ ਵਿੱਚ ਹੀ ਨਾ ਉੱਤਰ ਪਿਆ। ਤੁਸੀਂ ਕਹਿੰਦੇ ਆ ਕਿ ਬੇਰੁਜ਼ਗਾਰੀ ਇੰਨੀ ਆ ਇਹ ਉਹਦੀ ਗੱਲ ਨਹੀਂ ਕਰਦੇ ਗੇ। ਤੁਸੀਂ ਕਹਿੰਦੇ ਆ ਕਿ ਵੀ ਹਾਲਾਤ ਆ ਜਿਹੜੇ ਉਹ ਬਹੁਤੇ ਚੰਗੇ ਨਹੀਂ ਗੇ, ਉਹ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਆ? ਸਹੀ ਗੱਲ ਤਾਂ ਇਹ ਆ ਕਿ ਇਸੇ ਕਰਕੇ ਕਰਦੇ ਆ, ਮਾੜੀ ਹਾਲਤ ਹੋਣ ਕਰਕੇ ਕਰਦੇ ਆ, ਮਾੜੀ ਹਾਲਤ ਹੋਣ ਕਰਕੇ ਹੀ ਉਹ ਇਹੋ ਜਿਹੀਆਂ ਗੱਲਾਂ ਕਰਦੇ ਆ। ਹੁਣ ਤੁਸੀਂ ਕਹੋਗੇ ਮਾੜੀ ਹਾਲਤ ਕਰਕੇ ਕਿਉਂ ਗੱਲਾਂ ਕਰਦੇ ਆ? ਇਹਦਾ ਤੁਸੀਂ ਮਾੜਾ ਜਿਹਾ ਮਨੋਵਿਗਿਆਨਕ ਪੱਖ ਸੋਚੋ। ਮਨੋਵਿਗਿਆਨਕ ਪੱਖ ਇਹ ਕਿ ਕਹਿੰਦੇ ਵੀ ਜਿਹੜਾ ਚੰਡੀਗੜ੍ਹ ਆ ਉਹ ਸਾਡੇ ਸਿਰ 'ਤੇ ਚੱਲਦਾ, ਚੰਡੀਗੜ੍ਹ ਵਾਲੀਏ। ਅਸਲ ਦੇ ਵਿੱਚ ਇੱਕ ਜਿਹੜਾ ਪੇਂਡੂ ਮੁੰਡਾ ਜਿਹੜਾ ਪੰਜਾਬੀ ਤੋਂ ਬਗੈਰ ਹੋਰ ਕਿਸੇ ਭਾਸ਼ਾ 'ਚ ਉਹਦੀ ਪ੍ਰਵੀਨਤਾ ਨਹੀਂ, ਪੰਜਾਬੀ ਵੀ ਮਾਂ ਬੋਲੀ ਹੋਣ ਕਰਕੇ ਉਹਨੂੰ ਆਉਂਦੀ ਆ, ਬਹੁਤਾ ਪੜ੍ਹਿਆ ਲਿਖਿਆ ਨਹੀਂ ਆ, ਜਿਹੜੀ ਖੇਤੀ ਜਾਂ ਪਿੰਡ ਦੇ ਧੰਦੇ 'ਚ ਉਹਦਾ ਕੁਛ ਬਣ ਨਹੀਂ ਰਿਹਾ, ਨੌਕਰੀ ਉਹਨੂੰ ਕੋਈ ਮਿਲ ਨਹੀਂ ਰਹੀ, ਤਾਂ ਉਸ ਸਥਿਤੀ ਦੇ ਵਿੱਚ ਉਹਦਾ ਇੱਕ ਸੁਪਨਾ ਤਾਂ ਆ ਕਿ ਕਿਵੇਂ ਨਾ ਕਿਵੇਂ ਮੈਂ ਕਿਸੇ ਅਜਿਹੀ ਕੁੜੀ ਨਾਲ ਵਿਆਹ ਕਰਾ ਲਾਂ ਜਿਹਦੇ ਬਹੁਤ ਸਾਰੇ ਬੈਂਡ ਹੋਣ, ਜਿਹੜੀ ਚੰਡੀਗੜ੍ਹ ਰਹਿੰਦੀ ਹੋਵੇ, ਜਿਹੜੀ ਅਮੀਰ ਮਾਂ ਬਾਪ ਦੀ ਹੋਵੇ, ਜਿਹਦੇ ਕੋਲ ਕਾਰਾਂ ਹੋਣ, ਉਹ ਇਹ ਕਿ ਵੀ ਜਾਂ ਤਾਂ ਮੈਨੂੰ ਪਸੰਦ ਕਰ ਲਏ ਅਤੇ ਜਾਂ ਫਿਰ ਕੀ ਆ ਕਿ ਵੀ ਮੈਂ ਉਹਨੂੰ ਗਾਲਾਂ ਕੱਢਦਾ ਕਿ ਤੂੰ ਮਾ ਕੇ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਤੂੰ ਮਾ ਕੇ ਉਹਦੀ ਕਾਰ ਖਰਾਬ ਹੋ ਗਈ, ਬੰਦਾ ਟਰੈਕਟਰ ਲੈ ਕੇ ਕੱਢ ਰਿਹਾ, ਕਿੰਨੇ ਕੁ ਮਤਲਬ ਕਿ ਤੁਸੀਂ ਵੇਖੇ ਆ ਕਿ ਮਾ ਕੇ ਕਾਰਾਂ ਖਰਾਬ ਹੁੰਦੀਆਂ ਅਤੇ ਮੁੜ ਕੇ ਉਹਨੂੰ ਟਰੈਕਟਰਾਂ ਨਾਲ ਕੱਢ ਕੇ ਆਉਂਦਾ। ਇਹ ਮਨ ਦੀ ਇੱਛਾ, ਮਨ ਦੀ ਕਲਪਨਾ ਕਿ ਐਂ ਉਹਦੀ ਕਾਰ ਖਰਾਬ ਹੋਵੇ, ਐਂ ਮੈਂ ਕੱਢਾਂ ਫਿਰ ਉਹ ਮੈਨੂੰ ਪਸੰਦ ਕਰਨ ਲੱਗ ਪਏ। ਜੇ ਤੁਸੀਂ ਵੀਡੀਓ ਦੇਖੋ ਨਾ ਤਾਂ ਇਹ ਅਸਲ ਦੇ ਵਿੱਚ ਜੋ ਕੁਝ ਉਹਦੇ ਕੋਲ ਪ੍ਰਾਪਤ ਨਹੀਂ ਆ ਗੀਤਾਂ ਦੇ ਵਿੱਚ ਉਹਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ। ਉਹਦੇ ਵਿੱਚ ਇਹ ਕਿ ਵੀ ਜਿਹੜੇ ਹੁਣ ਬ੍ਰਾਂਡਡ ਕੱਪੜੇ ਨੇ, ਹੁਣ ਜਿਹੜਾ ਅਮੀਰ ਬੰਦਾ ਉਹ ਬ੍ਰਾਂਡਡ ਕੱਪੜੇ ਪਾਉਂਦਾ, ਜਿਹੜਾ ਗਰੀਬ ਬੰਦਾ ਉਹ ਬ੍ਰਾਂਡਡ ਕੱਪੜੇ ਪਾ ਨਹੀਂ ਸਕਦਾ, ਕਿਉਂਕਿ ਜਦੋਂ ਹੀ ਉਹ ਬ੍ਰਾਂਡਡ ਕੱਪੜੇ ਪਾਉਣ ਜਾਂਦਾ ਤਾਂ ਉੱਥੇ ਪਤਾ ਲੱਗਦਾ ਕਿ ਵੀ ਆਹ ਜਿਹੜੀ ਪਾਟੀ ਜੀ ਪੈਂਟ
ਪੇਮੈਂਟ ਆ ਇਹ ਤਾਂ 12,000 ਦੀ ਹੈ 14,000 ਦੀ ਹੈ ਅਤੇ ਜਿਹੜੀ ਸਾਰੀ ਸੈਲਰੀ ਮਹੀਨੇ ਦੀ ਉਹ 12-14 ਦੀ ਨਹੀਂ ਬਣਦੀ ਗੀ। ਜਿਹੜੀ ਉਹ ਕਹਿੰਦਾ ਕਿ ਮੈਂ ਆਹ ਪਾਲਾਂ ਟੋਮੀ ਦੀ ਆਹ ਸ਼ਰਟ ਪਾਲਾਂ, ਪਤਾ ਲੱਗਦਾ ਵੀ ਇਹ ਤਾਂ 8,000 ਦੀ ਹੈ ਤਾਂ 6,000 ਦੀ ਹੈ। ਫਿਰ ਉਹ ਕਰਦਾ ਕੀ ਹੈ ਕਿ ਉਹ ਕਹਿੰਦਾ ਕਿ ਜੱਟ ਦਾ ਬ੍ਰਾਂਡ ਚੱਲਦਾ, ਅਸਲ ਦੇ ਵਿੱਚ ਉਹ ਸਾਰੇ ਚੀਜ਼ਾਂ ਨੂੰ ਲੁਕਾਉਣਾ ਚਾਹੁੰਦਾ ਕਿ ਮੈਂ ਤਾਂ ਕੁੜਤਾ ਪਜਾਮਾ ਪਾ ਕੇ ਹੀ ਬ੍ਰਾਂਡਡ ਹਾਂ ਜਾਂ ਮੈਂ ਤਾਂ ਮਤਲਬ ਕਿ ਇਸੇ ਤਰ੍ਹਾਂ ਹੀ ਬ੍ਰਾਂਡਡ ਹਾਂ। ਇਹ ਕੰਮ ਵੱਡੀ ਪੱਧਰ 'ਤੇ ਜਿਹੜਾ ਹੈਗਾ ਉਹਦੀ ਜਿਹੜੀ ਹੀਣ ਭਾਵਨਾ ਹੈ ਇਹ ਗੀਤ ਉਹਨੂੰ ਬਾਹਰ ਕੱਢਦੇ ਆ, ਉਹਨਾਂ ਨੂੰ ਉਹ ਤਾਂ ਪਸੰਦ ਆਉਂਦੇ ਆ ਕਿ ਉਹ ਗੀਤ ਉਹਨਾਂ ਦੀ ਹੀਣ ਭਾਵਨਾ ਨੂੰ ਬਾਹਰ ਚੱਕਦੇ ਆ। ਤੋ ਇੱਕ ਤਾਂ ਪੰਜਾਬੀਆਂ ਦਾ ਸੁਪਨਾ ਰਿਹਾ ਕਿ ਅਸੀਂ ਦੇਸ਼ ਦੇ ਵਿੱਚ ਸਾਨੂੰ ਖੇਤੀ ਲਾਏ ਬੰਦਾ ਧੰਦਾ ਨਹੀਂ ਰਿਹਾ, ਸਨਅਤ ਹੈ ਨਹੀਂ, ਇਸ ਕਰਕੇ ਸਾਨੂੰ ਕਿਤੇ ਨੌਕਰੀ ਮਿਲਦੀ ਨਹੀਂ, ਸਰਕਾਰੀ ਜਿਹੜਾ ਨੌਕਰੀ ਦਾ ਸੈਕਟਰ ਜਿਹੜਾ ਬਹੁਤ ਸੁੰਗੜ ਗਿਆ, ਇਸ ਕਰਕੇ ਵੀ ਮੈਂ ਬਾਹਰ ਚੱਲਿਆ ਜਾਊਂਗਾ। ਬਾਹਰ ਜਾਂਦੇ ਵੀ ਰਹੇ, ਲੰਮੀ ਵੱਡੀ ਪੱਧਰ 'ਤੇ ਬਾਹਰ ਜਾਂਦੇ ਰਹੇ, ਪਰ ਬਾਹਰ ਬਹੁਤਾ ਉਦੋਂ ਜਾਇਆ ਨਹੀਂ ਗਿਆ। ਤਾਂ ਉਹਦੇ ਜੋ ਫਿਰ ਇਹ ਆ ਗਿਆ ਕਿ ਵੀ ਅਸੀਂ ਤਾਂ ਪਿੰਡ 'ਚ ਰਹਿਣ ਵਾਲੇ ਹਾਂ, ਅਸੀਂ ਤਾਂ ਦੇਸੀ ਬੰਦੇ ਹਾਂ, ਜਿਹੜਾ ਸਿੱਧੂ ਮੂਸੇਵਾਲਾ ਤੁਹਾਡਾ ਹੈਗਾ ਜਾਂ ਇਹੋ ਜਿਹੇ ਬੰਦੇ ਆ ਇਹ ਇਸ ਚੀਜ਼ ਨੂੰ ਕੈਸ਼ ਕਰਾਉਂਦੇ ਆ ਕਿ ਅਸੀਂ ਤਾਂ ਪੇਂਡੂ ਬੰਦੇ ਹਾਂ, ਅਸੀਂ ਤਾਂ ਦੇਸੀ ਬੰਦੇ ਹਾਂ, ਅਸੀਂ ਤਾਂ ਟਰੈਕਟਰਾਂ ਵਾਲੇ ਬੰਦੇ ਹਾਂ। ਇਹ ਹੀਣ ਭਾਵਨਾ ਕੱਢ ਕੇ ਆਪਦਾ ਜਿਹਨੂੰ ਕਹਿ ਸਕਦੇ ਹਾਂ ਕਿ ਨਾਂ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਆਪਦਾ ਇਹ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜਾ ਗੀਤਕਾਰੀ ਆ ਇਹ ਮੁਸੀਬਤ ਦੀ ਜੜ ਨਹੀਂ, ਇਹ ਤਾਂ ਮੁਸੀਬਤ ਦਾ ਪ੍ਰਗਟ ਰੂਪ ਆ, ਇਹ ਬਿਮਾਰੀ ਨਹੀਂ, ਬਿਮਾਰੀ ਦੀ ਅਲਾਮਤ ਆ। ਤਾਂ ਸਾਨੂੰ ਇਸ ਰੂਪ ਦੇ ਵਿੱਚ ਇਹਨਾਂ ਗਾਇਕਾਂ ਨੂੰ ਅਤੇ ਇਹਦੀ ਗੀਤਕਾਰੀ ਨੂੰ ਸਮਝਣਾ ਚਾਹੀਦਾ। ਡਾਕਟਰ ਸਾਹਿਬ, ਅਖੀਰ ਦੇ ਵਿੱਚ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਨੌਜਵਾਨ ਇੱਦਾਂ ਕਹਿ ਲਓ ਕਿ ਕੁਰਾਹੇ ਪਏ ਹੋਏ ਨੇ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਕਿ ਸਾਡੇ ਅਧਿਕਾਰ ਕੀ ਨੇ, ਅਸੀਂ ਕਿੰਨਾ ਖਾਤਰ ਲੜਨਾ, ਸਾਨੂੰ ਚਾਹੀਦਾ ਕੀ ਹੈ, ਉਹਨਾਂ ਬਾਰੇ ਕੀ, ਉਹਨਾਂ ਨੂੰ ਕੀ ਸੁਨੇਹਾ ਦਿਓ? ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਚੰਗਾ ਸੁਣੋ, ਮਾੜਾ ਆਪਣੇ ਆਪ ਹੀ ਹਟ ਜੂਗਾ। ਚੰਗਾ ਸੁਣਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅਤੇ ਉਹ ਚੰਗੇ ਨੂੰ ਸੁਣੋ। ਚੰਗਾ ਕਿਵੇਂ ਆ? ਚੰਗਾ ਉਹ ਆ ਕਿ ਜਿਹੜਾ ਲੋਕ ਹਿੱਤਾਂ ਦੀ ਗੱਲ ਕਰਦਾ ਹੋਵੇ, ਚੰਗਾ ਉਹ ਆ ਜਿਹੜਾ ਹਥਿਆਰਾਂ ਦੀ ਗੱਲ ਨਾ ਕਰਦਾ ਹੋਵੇ। ਜੇ ਹਥਿਆਰਾਂ ਦੀ ਗੱਲ ਕਰਦਾ ਹੋਵੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਹਥਿਆਰਾਂ ਦੀ ਗੱਲ ਕਰਦਾ ਹੋਵੇ, ਉਹ ਭਗਤ ਸਿੰਘ ਵਾਲੇ ਹਥਿਆਰਾਂ ਦੀ ਗੱਲ ਕਰਦਾ ਹੋਵੇ, ਉਹ ਦੁੱਲੇ ਦੇ ਹਥਿਆਰਾਂ ਦੀ ਗੱਲ ਕਰਦਾ ਹੋਵੇ, ਉਹ ਗਰੀਬ ਦੇ ਹੱਕ ਵਿੱਚ ਹਥਿਆਰਾਂ ਦੀ ਗੱਲ ਹੋਵੇ, ਤਾਂ ਉਹ ਗੀਤ ਤੁਸੀਂ ਸੁਣੋ। ਜਿਹੜਾ ਸ਼ਰਾਬ ਜਾਂ ਨਸ਼ਾ, ਇਹ ਕਿਸੇ ਵੀ ਹਾਲਤ ਦੇ ਵਿੱਚ ਕਦੇ ਵੀ ਕਿਸੇ ਸਮਾਜ ਨੂੰ ਇਹ ਚੰਗੇ ਪਾਸੇ ਨਹੀਂ ਲੈ ਕੇ ਗਿਆ। ਇਹੋ ਜਿਹੜੇ ਗੀਤ ਨੇ ਇਹਨਾਂ ਤੋਂ ਬਚੋ, ਇਹਨਾਂ ਨੂੰ ਨਾ ਸੁਣੋ, ਦੂਸਰੇ ਗੀਤਾਂ ਨੂੰ ਸੁਣੋ। ਅਗਲੀ ਗੱਲ ਜਿਹੜੀ ਹੈਗੀ ਆ ਕਿ ਇਹਦੇ ਵਿੱਚ ਬਹੁਤ ਜਿਹੜੀ ਸਾਡੀ ਟੈਲੀਵਿਜ਼ਨ ਇੰਡਸਟਰੀ ਜਾਂ ਜਿਹਨੂੰ ਅਸੀਂ ਮਨੋਰੰਜਨ ਇੰਡਸਟਰੀ ਕਹਿੰਦੇ ਆ, ਉਹਦਾ ਵੀ ਇੱਕ ਵੱਡਾ ਰੋਲ ਬਣਦਾ ਕਿ ਉਹ ਆਪਦੇ ਮੁਨਾਫੇ ਦੀ ਥਾਂ 'ਤੇ ਪੰਜਾਬ ਨੂੰ ਨਾ ਰੋੜਨ, ਸਗੋਂ ਉਹ ਜਿਵੇਂ ਕਿਸੇ ਵੇਲੇ HMV ਭਾਵਾਂ ਪ੍ਰਾਈਵੇਟ ਕੰਪਨੀ ਸੀ, ਪਰ ਉਹ ਇੱਕ ਉਹਦਾ ਸਟੈਂਡਰਡ ਹੁੰਦਾ ਸੀਗਾ ਕਿ ਨਹੀਂ ਆਹ ਗੀਤ ਮੈਂ ਰਿਕਾਰਡ ਨਹੀਂ ਕਰਨਾ ਗਾ। ਅਤੇ ਜਿਹੜੇ ਪ੍ਰਾਈਵੇਟ ਚੈਨਲ ਨੇ, ਚਾਹੇ ਉਹ TV ਚੈਨਲ ਨੇ ਚਾਹੇ ਰੇਡੀਓ ਚੈਨਲ ਨੇ, ਉਹਨਾਂ ਨੂੰ ਆਪਣੇ ਆਪ 'ਤੇ ਕੋਈ ਸਵੈ ਅਨੁਸ਼ਾਸਨ ਜ਼ਰੂਰ ਲਾਗੂ ਕਰਨਾ ਚਾਹੀਦਾ, ਜਿਸ ਨਾਲ ਪੰਜਾਬੀ ਗਾਇਕੀ ਆ ਜਿਹੜੀ ਉਹ ਚੰਗੀ ਗਾਇਕੀ ਅੱਗੇ ਆਵੇ ਅਤੇ ਜਿਹੜੀ ਮਾੜੀ ਗਾਇਕੀ ਆ ਉਹ ਆਪਣੇ ਆਪ ਖਤਮ ਹੋ ਜੇ। ਅਸੀਂ ਉਹ 'ਤੇ ਕੋਈ ਸੈਂਸਰਸ਼ਿਪ ਜਾਂ ਉਹਦੇ 'ਤੇ ਪਾਬੰਦੀ ਜਾਂ ਉਹਨੂੰ ਮਾੜਾ ਨਹੀਂ ਕਰਨਾ ਚਾਹੁੰਦੇ, ਅਸੀਂ ਸਿਰਫ ਉਹਦੇ ਮੁਕਾਬਲੇ ਇੱਕ ਵੱਡੀ ਲੀਕ ਖਿੱਚਣੀ ਚਾਹੁੰਦੇ ਹਾਂ। ਬਹੁਤ ਜਿਹੜੀਆਂ ਪੁਰਾਣੇ ਗੀਤ ਨੇ ਉਹਨਾਂ ਵਿੱਚ ਵੀ ਬੜਾ ਦਮ ਹੁੰਦਾ। ਅੱਜ ਕੱਲ੍ਹ ਇੱਕ ਬਹੁਤ ਗੀਤ ਆ, ਮੇਰੀ ਬੇਟੀ ਨੇ ਵੀ ਗਾਇਆ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, 1907 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਉਸ ਸਮੇਂ ਇਹ ਗੀਤ ਪ੍ਰਚਲਿਤ ਹੋਇਆ ਸੀ। ਅੱਜ ਕੱਲ੍ਹ ਇੱਕ ਗੀਤ ਬਹੁਤ ਦੁਬਾਰਾ ਉਦਾਸੀ ਦਾ ਪ੍ਰਚਲਿਤ ਹੋ ਰਿਹਾ ਕਿ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਜਾਂ ਮਤੂ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ, ਇਹ ਗੀਤਾਂ ਦੀ ਜਿਹੜੀ ਰਿਵਾਈਵਲ ਆ ਉਹ ਦੁਬਾਰਾ ਹੋ ਰਹੀ ਆ। ਤਾਂ ਸਾਨੂੰ ਉਹਨਾਂ ਗੀਤਾਂ ਵੱਲ ਮੁੜਨਾ ਚਾਹੀਦਾ ਜਿਹੜੇ ਲੋਕ ਸੰਘਰਸ਼ਾਂ ਨੂੰ ਅੱਗੇ ਤੋਰਦੇ ਨੇ, ਮਨੁੱਖ ਦੇ ਮਨ ਵਿੱਚ ਚੰਗੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੇ ਨੇ ਅਤੇ ਮਨੁੱਖ ਨੂੰ ਖੁਸ਼ੀ ਅਤੇ ਖੇੜਾ ਅਤੇ ਆਨੰਦ ਬਖਸ਼ਦੇ ਨੇ। ਜੀ ਸ਼ੁਕਰੀਆ, ਧੰਨਵਾਦ। ਸੋ ਸਾਡੇ ਨਾਲ ਮੌਜੂਦ ਸਨ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਦੇ ਪ੍ਰੋਫੈਸਰ ਡਾਕਟਰ ਰਜਿੰਦਰਪਾਲ ਸਿੰਘ ਬਰਾੜ। ਤੁਸੀਂ ਵਿਚਾਰ ਸੁਣੇ ਹੁਣੇ, ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ, ਕਿਉਂਕਿ ਵਿਚਾਰ ਬੜੇ ਕੀਮਤੀ ਨੇ। ਜੇ ਅਸੀਂ ਇਸ ਵਿਸ਼ੇ ਦੇ ਉੱਤੇ, ਜੇ ਗਾਇਕੀ ਦੇ ਵਿਸ਼ੇ ਦੇ ਉੱਤੇ ਕਿ ਅਸ਼ਲੀਲਤਾ ਕਿੱਦਾਂ ਆਈ ਅਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਕੱਲੇ ਗਾਇਕ ਨਹੀਂ ਅਸੀਂ ਆਪ ਵੀ ਜ਼ਿੰਮੇਵਾਰ ਹਾਂ ਜੋ ਇਹ ਸਭ ਕੁਝ ਸੁਣਦੇ ਹਾਂ, ਕਿਉਂਕਿ ਜੇ ਸਾਡੇ ਅੱਗੇ ਪਰੋਸਿਆ ਜਾਂਦਾ ਤਾਂ ਜ਼ਿੰਮੇਵਾਰ ਸਾਡੇ ਹੱਥ ਵੀ ਨੇ ਜਿਹੜੇ ਉਹਨੂੰ ਨਿਗਲ ਜਾਂਦੇ ਨੇ। ਸੋ ਸਾਨੂੰ
सोचन की जरूरत है, नौजवानों सोचन की जरूरत है कि किस तरह का गीतकारी या गायकी उन्होंने कबूल करनी है, उन्होंने हक की ने, उन्होंने समझ लेना चाहिए। जदों अज संघर्षा के पिड़ा के जो नौजवान जाके पहुँचते हैं, पहला तो उन्होंने बाहों फड़ के लिजाण की कोशिश की जाती है कि चल पुत धरने चल, तेन पता लगे कि तेरे हक की ने, नहीं तो जमीन खुसदियाँ नज़र आ रही ने। तो नौजवानों कई मौका भी मिल जाना कि चल बापू मैनू तो हूँ बाहरले मुल्क घल दे। सो इन सारिया चीज़ों समझने की जरूरत है जे असी अपने पंजाब रह के जो गल हुंदी है कि देश अपना पंजाब की गल हुंदी है, तो उत्थे सानू समझना चाहिए, पढ़ना चाहिए कि साडा पंजाब की सी, सोने की चिड़ी सी, ते अज असी कित्थे आके खड़े हैं, इत्थे साडे विच जिम्मेवार कौन है इन्हां सारियां गलतियां दे लई। सो तुहानू प्रोग्राम किस तरह का लग्या इस बारे तुसी अपने विचार कमेंट करके रख सकते हो। मैनू सुखविंदर सिंह नू इजाजत दिओ, धन्नवाद।